ਹੈਲੋ ਫਰੈਂਡਸ, ਮੈਂ ਹਰਪਿੰਦਰ ਕੌਰ। ਤੁਸੀਂ ਦੇਖ ਰਹੇ ਹੋ ਇੰਗਲਿਸ਼ ਵਿਦ ਰੂਪ। ਅੱਜ ਮੈਂ ਤੁਹਾਨੂੰ ਲਿਸਨਿੰਗ ਦੇ MCQ ਕੁਐਸਚਨਸ ਕਰਵਾਉਂਗੀ, ਜਿਸ ਵਿੱਚ ਬੱਚਿਆਂ ਨੂੰ ਮੋਸਟਲੀ ਪ੍ਰੋਬਲਮ ਆਉਂਦੀ ਹੈ। ਮੈਂ ਦੱਸੂਗੀ ਕਿ MCQ ਦੇ ਕੁਐਸਚਨਸ ਹੈ ਜਿਹੜੇ ਲਿਸਨਿੰਗ ਦੇ ਵਿੱਚ ਤੁਸੀਂ ਕਿੱਦਾਂ ਕਰਨੇ ਹੁੰਦੇ ਆ, ਤੇ ਨਾਲ ਹੀ ਮੈਂ ਤੁਹਾਨੂੰ ਕੁਐਸਚਨ ਵੀ ਦੱਸੂਗੀ ਜੋ ਮੈਂ ਤੁਹਾਨੂੰ ਰੀਡਿੰਗ ਦੇ ਵਿੱਚ ਕਰਵਾਏ ਸੀ। ਰੀਡਿੰਗ ਦੀ ਐਕਸਰਸਾਈਜ਼ ਦੇ ਵਿੱਚ ਮੈਂ ਤੁਹਾਨੂੰ ਕੁਐਸਚਨ ਦਿੱਤਾ ਸੀ, ਇੱਕ ਉਸਦਾ ਆਨਸਰ ਟਰੂ ਸੀ। ਮੋਸਟਲੀ ਬੱਚਿਆਂ ਨੇ ਉਹ ਠੀਕ ਵੀ ਕੀਤਾ ਐਂਡ ਮੋਸਟਲੀ ਕੁਝ ਬੱਚਿਆਂ ਨੇ ਉਹ ਰੋਂਗ ਵੀ ਕੀਤਾ। ਸੋ ਮੈਂ ਉਹ ਤੁਹਾਨੂੰ ਐਕਸਪਲੇਨ ਜ਼ਰੂਰ ਕਰੂੰਗੀ, ਬਟ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਲਿਸਨਿੰਗ ਦੇ MCQ ਕੁਝ ਟਿਪਸ ਦੱਸੂਗੀ। ਤੁਸੀਂ ਲਿਸਨਿੰਗ ਦੇ ਆਪਣੇ ਆਨਸਰ, ਲਿਸਨਿੰਗ ਦਾ ਸਕੋਰ ਕਿੱਦਾਂ ਇੰਪਰੂਵ ਕਰ ਸਕਦੇ ਹੋ। ਮੋਸਟਲੀ ਬੱਚੇ ਫਿਲਅਪ ਸਹੀ ਕਰ ਦਿੰਦੇ ਆ, ਬਟ ਉਹਨਾਂ ਨੂੰ ਪ੍ਰੋਬਲਮ ਕਿਸ ਚੀਜ਼ 'ਚ ਆਉਂਦੀ ਹੈ, ਉਹ MCQ ਕੁਐਸਚਨ ਨੂੰ ਚੂਜ਼ ਨਹੀਂ ਕਰ ਪਾਉਂਦੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਆਪਸ਼ਨ ਕਿਹੜੀ ਆਉਣੀ ਹੈ। ABC ਤੁਹਾਨੂੰ 3 ਆਪਸ਼ਨਸ ਹੁੰਦੀਆਂ ਨੇ। ਸੋ ਹੁਣ ਮੈਂ ਦੱਸੂਗੀ ਤੁਸੀਂ ਕਿੱਦਾਂ ਕੀ ਕਰਨਾ। ਫਸਟ ਜਿਹੜਾ ਟਿਪ ਹੈ, ਠੀਕ ਹੈ, ਉਹਦੇ ਵਿੱਚ ਕੀ ਹੈ, ਤੁਸੀਂ ਇਹ ਨਹੀਂ ਹੈਗਾ ਜਦੋਂ ਵੀ ਤੁਹਾਨੂੰ ਤੁਸੀਂ ਫਸਟ ਲਾਈਨ ਸੁਣੀ ਆਡੀਓ ਦੀ, ਠੀਕ ਹੈ, ਤੁਹਾਨੂੰ ਲੱਗਿਆ ਕਿ ਇਹ ਤਾਂ ਆਨਸਰ ਦੱਸਤਾ, ਨਹੀਂ, ਕਦੇ ਵੀ ਨਹੀਂ। ਠੀਕ ਹੈ, ਬਹੁਤ ਕੇਸਿਸ 'ਚ ਹੋਊਗਾ ਕਿ ਤੁਹਾਨੂੰ ਫਸਟ ਟਾਈਮ 'ਚ ਆਨਸਰ ਮਿਲ ਜੂਗਾ, ਬਟ ਅਗਰ ਕੀ ਹੈ, ਜਦੋਂ ਉਹਨਾਂ ਨੇ ਵਟ ਐਕਚੁਅਲੀ ਜਾਂ ਨੋ ਯੂਜ਼ ਕਰਤਾ ਤਾਂ ਉਹ ਆਪਣਾ ਆਨਸਰ ਚੇਂਜ ਕਰਕੇ ਦੂਸਰਾ ਆਨਸਰ ਕਰ ਦੇਣਗੇ। ਮੀਨਿੰਗ ਡੋਂਟ ਪਿਕ ਦ ਫਸਟ ਆਨਸਰ ਚੁਆਇਸ ਯੂ ਹੀਅਰ। ਕਹਿੰਦੇ ਕੀ ਕਰਨਾ ਹੈ, ਦੇ ਵਿੱਚ ਡੋਂਟ ਪਿਕ ਅਪ ਦਾ ਫਸਟ ਆਨਸਰ ਚੁਆਇਸ ਯੂ ਹੀਅਰ, ਵੇਟ ਫॉर ਅਦਰਸ ਟੂ ਕਮ। ਪਹਿਲੀ ਆਪਸ਼ਨ ਸੁਣ ਕੇ ਹੀ ਆਨਸਰ ਨੂੰ ਟਿਕ ਨਾ ਕਰੋ, ਦੂਜਾ ਵੀ ਉਹਨਾਂ ਦੀ ਆਡੀਓ ਨੂੰ ਚੰਗੀ ਤਰ੍ਹਾਂ ਸੁਣੋ ਜਦੋਂ ਤੱਕ ਉਹ ਉਹੀ ਕੁਐਸਚਨ ਬਾਰੇ ਦੱਸ ਰਹੇ ਨੇ। ਸੈਕਿੰਡ ਕੀ ਹੈ, ਰੀਡ ਦਾ ਆਨਸਰ ਚੁਆਇਸਿਸ ਵਾਈਲ ਯੂ ਆਰ ਲਿਸਨਿੰਗ ਫॉर ਦਾ ਕਰੰਟ ਕੁਐਸਚਨ। ਆਨਸਰ ਦੀਆਂ ਚੁਆਇਸਿਸ ਦੇਖੋ ਜਦੋਂ ਤੁਸੀਂ ਕਰੰਟ ਕੁਐਸਚਨ ਤੇ ਹੀ ਹੋ। ਕਿਹੜੀ ਕਿਹੜੀ ਤੁਹਾਨੂੰ ਚੁਆਇਸ ਦਿੱਤੀ ਹੈ, ABC, ਠੀਕ ਹੈ। ਸੋ ਕਈ ਵਾਰ ਕੀ ਹੁੰਦਾ, ਕੁਐਸਚਨ ਦੇ ਵਿੱਚ 2 ਚੁਆਇਸਿਸ ਬਿਲਕੁਲ ਇੱਕ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਡਿਫਰੈਂਟ ਹੁੰਦੀ ਹੈ। ਜਦੋਂ ਇੱਦਾਂ ਹੋਵੇ ਤਾਂ ਮੋਸਟਲੀ ਆਨਸਰ ਉਹ 2 ਆਪਸ਼ਨ 'ਚੋਂ ਹੀ ਆਊਗਾ, ਠੀਕ ਹੈ। ਜਦੋਂ ਮੰਨ ਲਓ 2 ਸੇਮ ਉਹਨਾਂ ਨੇ ਆਪਸ਼ਨਸ ਦੇਤੀਆਂ, ਇੱਕ ਡਿਫਰੈਂਟ ਦੇਤੀ, ਤਾਂ ਡੈਫੀਨੇਟਲੀ ਆਨਸਰ ਉਹ ਤੁਹਾਡੀ ਇੱਕ ਆਪਸ਼ਨ ਆਟੋਮੈਟਿਕਲੀ ਕੱਟ ਹੋ ਜਾਂਦੀ ਹੈ। ਨੈਕਸਟ ਲਾਸਟ ਕੀ ਹੈ, ਲੁੱਕ ਫॉर ਪੈਰਾਫਰੇਜ਼ਡ ਆਨਸਰਸ ਐਂਡ ਸਿਨੋਨਿਮਸ। ਹੁਣ ਲਿਸਨਿੰਗ ਦੇ ਵਿੱਚ ਮੋਸਟਲੀ ਕੀ ਹੋਊਗਾ, ਸਿਨੋਨਿਮਸ ਯੂਜ਼ ਹੋਣਗੇ, ਪੈਰਾਫਰੇਜ਼ਿੰਗ ਕੀਤੀ ਹੋਊਗੀ, ਜਿਸ ਦੇ ਨਾਲ ਤੁਸੀਂ ਕਨਫਿਊਜ਼ ਹੋ ਜਾਂਦੇ ਹੋ। ਮੀਨਿੰਗ ਸੇਮ ਨਿਕਲਦਾ ਹੁੰਦਾ ਹੈ, ਬਟ ਉਹਨਾਂ ਨੇ ਵਰਡ ਹੋਰ ਯੂਜ਼ ਕੀਤੇ ਹੁੰਦੇ ਆ। ਸੋ ਇਹ ਇੰਪਰੂਵ ਤੁਸੀਂ ਤਾਂ ਹੀ ਕਰ ਸਕਦੇ ਹੋ ਜੇ ਤੁਸੀਂ ਪ੍ਰੈਕਟਿਸ ਕਰੋਗੇ। ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਇਹ ਕੁਐਸਚਨ ਸਮਝਾਉਂਗੀ ਕਿ ਤੁਸੀਂ ਕਿੱਦਾਂ ਆਨਸਰ, ਕਿ ਤੁਹਾਨੂੰ ਕਿੱਦਾਂ ਟਰੈਪ 'ਚ ਫਸਾਇਆ ਜਾਂਦਾ ਹੈ। ਉਸ ਤੋਂ ਬਾਅਦ ਮੈਂ ਕੁਝ ਕੁਐਸਚਨ ਲਿਸਨਿੰਗ ਦੇ ਪ੍ਰੈਕਟਿਸ ਵੀ ਕਰਵਾਉਂਗੀ। ਫਸਟ ਕੁਐਸਚਨ ਦੇਖੋ, ਇਹਦੇ ਵਿੱਚ ਸਮਝਾਉਣ ਦੇ ਲਈ ਮੈਂ ਤੁਹਾਨੂੰ ਜੋ ਇੱਕ ਚੱਕਿਆ, ਕਹਿੰਦੇ ਵਟ ਕਲਰ ਇਜ਼ ਰਾਮਸ ਡੌਗ। ਕਹਿੰਦੇ ਰਾਮ ਦੇ ਡੌਗ ਦਾ ਕਲਰ ਕੀ ਸੀਗਾ, ਠੀਕ ਹੈ, ਵਾਈਟ, ਬਲੈਕ, ਬਰਾਊਨ। ਤਾਂ 3 ਆਪਸ਼ਨਸ ਦੇਤੀਆਂ ਹੁਣ, ਠੀਕ ਹੈ। ਹੁਣ ਸਕ੍ਰਿਪਟ ਸਟਾਰਟ ਹੋਈ। ਸਕ੍ਰਿਪਟ ਦੇ ਵਿੱਚ ਕਿਹਾ, ਰਾਮ ਵਟ ਕਲਰ ਇਜ਼ ਯੂਅਰ ਡੌਗ। ਕਹਿੰਦੇ ਤੁਹਾਡੇ ਡੌਗ ਦਾ ਕਿਹੜਾ ਕਲਰ ਹੈ। ਉਹਨੇ ਸਿੰਪਲ ਆਨਸਰ ਕਰਤਾ, ਕਹਿੰਦੇ ਮਾਈ ਡੌਗ ਇਜ਼ ਬਰਾਊਨ, ਠੀਕ ਹੈ। ਕਹਿੰਦੇ ਉਹ ਕੀ ਹੈ, ਬਰਾਊਨ ਕਲਰ ਦਾ ਹੈ। ਸੋ ਆਪਸ਼ਨ ਕੀ ਹੋ ਗਈ, C। ਕਈ ਵਾਰ ਤਾਂ ਤੁਹਾਨੂੰ ਇੱਦਾਂ ਆਨਸਰ ਹੋ ਜਾਊਗਾ, ਬਟ ਮੋਸਟ ਆਫ ਦਾ ਕੇਸਿਸ ਤੁਹਾਨੂੰ ਇੱਦਾਂ ਸਿੰਪਲ ਨਹੀਂ ਦੱਸਿਆ ਜਾਊਗਾ, ਤੁਹਾਨੂੰ ਥੋੜ੍ਹਾ ਡਿਫੀਕਲਟ ਕਰਕੇ ਉਹ ਦੱਸਣਗੇ। ਜਿਵੇਂ ਕਿ ਹੁਣ ਸੈਕਿੰਡ ਹੈ, ਇਹਦੇ ਵਿੱਚ ਦੱਸਿਆ ਗਿਆ ਸੇਮ ਸਕ੍ਰਿਪਟ ਹੈ, ਸੇਮ ਕੁਐਸਚਨ ਹੈ, ਬਟ ਉਹਨਾਂ ਨੇ ਆਨਸਰ ਨੂੰ ਥੋੜ੍ਹਾ ਮੋਲਡ ਕਰਤਾ, ਠੀਕ ਹੈ। ਸੋ ਉਹਦੇ ਵਿੱਚ ਕੁਐਸਚਨ ਇਹ ਹੈ, ਰਾਮ ਵਟ ਕਲਰ ਇਜ਼ ਯੂਅਰ ਡੌਗ। ਸੇਮ ਉਹੀ ਕੁਐਸਚਨ, ਬਟ ਆਨਸਰ ਕਿਵੇਂ ਦਿੱਤਾ ਉਹਨਾਂ ਨੇ, ਕਹਿੰਦੇ ਆਈ ਰੀਅਲੀ ਵਾਂਟਡ ਆ ਵਾਈਟ ਡੌਗ ਬਟ। ਦੇਖੋ ਹੁਣ ਕਨਫਿਊਜ਼ ਕਰਤਾ, ਤੁਹਾਨੂੰ ਲੱਗੂਗਾ ਕਿ ਆਨਸਰ ਵਾਈਟ ਹੈ, ਠੀਕ ਹੈ। ਉਹਨਾਂ ਨੇ ਪਹਿਲੀ ਲਾਈਨ 'ਚ ਕਹਿਤਾ, ਬਟ ਅੱਗੇ ਕੀ ਕਹਿਤਾ, ਕਹਿੰਦੇ ਬਟ ਆਵਰ ਕਾਊਚ ਇਜ਼ ਗ੍ਰੇ ਸੋ ਆਈ ਡਿਸਾਈਡਡ ਔਨ ਆ ਬਲੈਕ ਵਨ। ਫਿਰ ਕਹਿੰਦੇ ਅਸੀਂ ਕੀ ਡਿਸਾਈਡ ਕਰ ਲਿਆ, ਸਾਡਾ ਜਿਹੜਾ ਕਾਊਚ ਹੈ ਉਹ ਗ੍ਰੇ ਕਲਰ ਦਾ, ਇਸ ਕਰਕੇ ਅਸੀਂ ਬਲੈਕ ਵਨ ਡਿਸਾਈਡ ਕਰ ਲਿਆ। ਸੋ ਆਨਸਰ ਇਜ਼ ਬਲੈਕ। ਪਹਿਲਾਂ ਉਹਨਾਂ ਨੇ ਤੁਹਾਨੂੰ ਵਾਈਟ ਕਹਿ ਕੇ ਤੁਹਾਨੂੰ ਟਰੈਪ 'ਚ ਦਿੱਤਾ ਕਿ ਹਾਂਜੀ ਬੱਚੇ ਸੁਣਨਗੇ ਕਿ ਫਸਟ ਆਡੀਓ ਦੇ ਵਿੱਚ ਇਹ ਦੇਤਾ, ਦੈਨ ਆਨਸਰ ਚੂਜ਼ ਕਰ ਦੇਣਗੇ ਵਾਈਟ, ਬਟ ਨਹੀਂ, ਉਹਨਾਂ ਨੇ ਆਨਸਰ ਚੇਂਜ ਕਰਤਾ ਵਟ ਕਹਿ ਕੇ, ਠੀਕ ਹੈ। ਸੋ ਇਹ ਚੀਜ਼ਾਂ ਧਿਆਨ ਰੱਖਣੀਆਂ, ਤਾਂ ਹੀ ਤੁਸੀਂ MCQ ਠੀਕ ਕਰ ਸਕਦੇ ਹੋ। ਜਿੰਨੀ ਇਹਨੂੰ ਪ੍ਰੈਕਟਿਸ ਕਰੋਗੇ ਉਨਾ ਤੁਹਾਨੂੰ ਆਨਸਰ ਦਾ ਕ੍ਰਾਈਟੀਰੀਆ ਪਤਾ ਲੱਗੂਗਾ ਕਿ ਤੁਹਾਨੂੰ ਕਿੱਦਾਂ ਉਹ ਟਰੈਪ 'ਚ ਫਸਾ ਰਹੇ ਨੇ, ਕਿੱਦਾਂ ਆਨਸਰ ਦੇ ਰਹੇ ਨੇ। ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਕੁਝ ਕੁਐਸਚਨਸ ਪਹਿਲਾਂ ਸਮਝਾਉਂਗੀ, ਠੀਕ ਹੈ, ਦੈਨ ਉਸਦੀ ਆਡੀਓ ਪਲੇ ਕਰਾਂਗੇ, ਦੈਨ ਫਿਰ ਉਹ ਤੁਹਾਨੂੰ ਮੈਂ ਡਿਸਕਸ਼ਨ ਕਰਵਾ ਕੇ ਕਰਵਾਉਂਗੀ, ਠੀਕ ਹੈ ਫਰੈਂਡਸ। ਆਪਾਂ ਹੁਣ ਦੇਖਦੇ ਹਾਂ ਕੁਝ ਕੁਐਸਚਨਸ। ਤੁਹਾਨੂੰ ਕੁਝ ਕੁਐਸਚਨਸ ਦਿੱਤੇ ਗਏ ਨੇ, ਜਿਸ ਦੇ ਵਿੱਚ ਚੂਜ਼ ਕੀ ਕਰਨਾ, A, B ਔਰ C, ਠੀਕ ਹੈ। ਥਰਡ ਸੈਕਸ਼ਨ ਹੈ ਇਹ ਲਿਸਨਿੰਗ ਦਾ। ਗਲੋਬਲ ਡਿਜ਼ਾਈਨ ਕੰਪੀਟੀਸ਼ਨ ਦੀ ਗੱਲ ਹੋ ਰਹੀ ਹੈ। 21st ਕੁਐਸਚਨ ਹੈ, ਕਹਿੰਦੇ ਸਟੂਡੈਂਟਸ ਐਂਟਰਿੰਗ ਦਾ ਡਿਜ਼ਾਈਨ ਕੰਪੀਟੀਸ਼ਨ ਹੈਵ ਟੂ।
ਕੀ ਕਰਨਾ ਕਹਿੰਦੇ ਉਹਨਾਂ ਨੇ ਪ੍ਰੋਡਿਊਸ ਐਨ એનર્ਜੀ ਕਿਉਂ ਕਹਿੰਦੇ ਉਹ ਇਸ ਕੰਪੀਟੀਸ਼ਨ 'ਚ ਐਂਟਰੀ ਹੋਏ ਨੇ ਪ੍ਰੋਡਿਊਸ ਐਨ એનર્ਜੀ ਐਫੀਸ਼ੀਐਂਟ ਡਿਜ਼ਾਈਨ ਬੀ ਆਪਸ਼ਨ ਹੈ ਅਡੈਪਟ ਐਨ ਐਗਜ਼ਿਸਟਿੰਗ એનર્ਜੀ ਸੇਵਿੰਗ ਅਪਲਾਇੰਸਿਸ ਕਹਿੰਦੇ ਐਗਜ਼ਿਸਟਿੰਗ ਕਿਹੜਾ ਹੁੰਦਾ ਪੁਰਾਣਾ ਸੀ ਡੈਵਲਪ ਅ ਨਿਊ ਯੂਜ਼ ਫॉर ਕਰੰਟ ਟੈਕਨੋਲੋਜੀ ਠੀਕ ਹੈ ਤਿੰਨ ਆਪਸ਼ਨ ਦਿੱਤੀਆਂ ਗਈਆਂ ਡੈਵਲਪ ਦਾ ਮਤਲਬ ਕਿ ਕੁਝ ਉਹ ਨਿਊ ਯੂਜ਼ ਕਰਨਗੇ ਕਾਹਦੀ ਕਰੰਟ ਟੈਕਨੋਲੋਜੀ ਦਾ ਇਹਦੇ ਵਿੱਚ ਹੁਣ ਤਿੰਨ ਅਲੱਗ-ਅਲੱਗ ਆਪਸ਼ਨ 'ਚ ਡਿਫਰੈਂਸ ਕੀ ਹੈ ਪਹਿਲੀ ਆਪਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਪ੍ਰੋਡਿਊਸ ਐਨ એનર્ਜੀ ਐਫੀਸ਼ੀਐਂਟ ਡਿਜ਼ਾਈਨ ਕਿ ਉਹ ਪ੍ਰੋਡਿਊਸ ਕਰਨਗੇ ਸੈਕਿੰਡ ਦੇ ਵਿੱਚ ਕੁਝ ਪੁਰਾਣੇ ਦੀ ਗੱਲ ਹੋਈ ਹੈ ਕਿ ਉਹ ਪੁਰਾਣੇ ਉਸ ਨੂੰ ਹੀ ਅਡੈਪਟ ਕਰ ਲੈਣਗੇ ਪਰ ਥਰਡ ਦੇ ਵਿੱਚ ਗੱਲ ਹੋਈ ਹੈ ਕਿ ਉਹ ਕੁਝ ਨਿਊ ਯੂਜ਼ ਕਰਨਗੇ ਕਰੰਟ ਟੈਕਨੋਲੋਜੀ ਦਾ 22 question ਹੈ John chose a dishwasher because he wanted to make dishwashers ਕਹਿੰਦੇ ਉਹਨੇ ਕਿਉਂ ਚੂਜ਼ ਕੀਤਾ ਕਿਉਂਕਿ ਉਹ ਬਣਾਉਣਾ ਚਾਹੁੰਦਾ ਸੀ ਡਿਸ਼ਵਾਸ਼ਰਸ ਮੋਰ ਅਪੀਲਿੰਗ ਮੋਰ ਕਾਮਨ ਜਾਂ ਫਿਰ ਮੋਰ ਇਕਨੋਮਿਕਲ ਮੋਰ ਅਪੀਲਿੰਗ ਮਤਲਬ ਕਿ ਲੁੱਕ ਵਾਈਜ਼ ਵਧੀਆ ਬਣਾਉਣਾ ਚਾਹੁੰਦਾ ਸੀ ਕਾਮਨ ਤਾਂ ਠੀਕ ਹੈ ਨਾਰਮਲ ਹੀ ਹੋ ਗਿਆ ਇਕਨੋਮਿਕਲ ਮਤਲਬ ਕਿ ਜੋ ਰੀਜ਼ਨੇਬਲ ਹੋਵੇ ਠੀਕ ਆ ਇਕਨੋਮਿਕਲ ਹੋਵੇ 23 question ਹੈ the stone in John's rock pool design is used ਕਹਿੰਦੇ ਕਿਹੜਾ ਡਿਜ਼ਾਈਨ for decoration to switch it on ਜਾਂ ਸੀ ਆਪਸ਼ਨ ਹੈ ਜੀ ਟੂ ਸਟਾਪ ਵਾਟਰ escaping ਕਾਹਦੇ ਲਈ ਕਹਿੰਦੇ ਉਹ ਯੂਜ਼ ਕੀਤਾ ਗਿਆ ਸੀਗਾ ਡੈਕੋਰੇਸ਼ਨ ਦੇ ਲਈ ਸਵਿਚ ਇਟ ਔਨ ਦੇ ਲਈ ਜਾਂ ਫਿਰ ਵਾਟਰ ਟੂ ਸਟਾਪ ਵਾਟਰ escaping ਦੇ ਲਈ 24th question ਹੈ ਕਹਿੰਦੇ in the holding chamber the carbon dioxide A option है changes back to a gas B है dries the dishes या C option है is allowed to cool कहते कादे ਲਈ changes back ਕਰਨ ਦੇ ਲਈ ਗੈਸ ਨੂੰ ਜਾਂ dry ਕਰਨ ਦੇ ਲਈ dishes ਨੂੰ ਜਾਂ ਫਿਰ cool ਕਰਨ ਦੇ ਲਈ 25th question है at the end of the cleaning process the carbon dioxide A option है is released into the air B है is disposed of with the waste C है जी is collected ready to be reused ਪਹਿਲੀ ਆਪਸ਼ਨ ਕਹਿੰਦੇ ਤਾਂ ਕਿ ਉਹ 에ਅਰ ਦੇ ਵਿੱਚ ਰਿਲੀਜ਼ ਹੋ ਸਕੇ ਬੀ ਡਿਸਪੋਜ਼ ਹੋ ਸਕੇ ਵਿਦ ਦਾ ਵੇਸਟ ਜਾਂ ਫਿਰ ਸੀ ਆਪਸ਼ਨ ਹੈ ਜੀ ਰੀਯੂਜ਼ਡ ਕੀਤਾ ਜਾ ਸਕੇ ਠੀਕ ਹੈ ਫਰੈਂਡਸ ਸੋ ਹੁਣ ਇਹਦੀ ਆਡੀਓ ਚੱਲੂਗੀ ਆਡੀਓ ਦੇ ਨਾਲ ਆਪਾਂ ਕੁਐਸਚਨਸ ਟਿਕ ਕਰਾਂਗੇ Now listen carefully and answer questions 21 to 25. Hello, Professor. I'm John Wishart. I'm working on my entry for the Global Design Competition. My tutor said you might be able to help me with it. Ah, yes, I got a copy of your drawings. Come in and tell me about it. What sort of competition is it? Well, it's an international design competition, and we have to come up with a new design for a typical domestic kitchen appliance. I see. And are there any special conditions? Does it have to save energy, for example? Actually, that was the focus in last year's competition. This year's different. We have to adopt an innovative approach to existing technology, using it in a way that hasn't been thought of before. I see. That sounds tricky. And what kitchen appliance have you chosen? Well, I decided to choose the dishwasher. Interesting. What made you choose that? Well, they're an everyday kitchen appliance in most Australian houses, but they're all pretty boring and almost identical to each other. I think some people will be prepared to pay a little extra for something that looks different. It's a nice idea. I see you've called your design the rock pool. Why is that? Basically because it looks like the rock pools you find on a beach. The top is made of glass so that you can look down into it. And there's a stone at the bottom. Is that just for decoration? Actually, it does have a function. Instead of pushing a button, you turn the stone. So it's really just a novel way of starting the dishwasher. That's right. It's a really nice design, but what makes it innovative? Well, I decided to make a dishwasher that uses carbon dioxide. In place of water and detergent? How will you manage that? The idea is to pressurise the carbon dioxide so that it becomes a liquid. The fluid is then released into the dishwasher where it cleans the dishes all by itself. Sounds like a brilliant idea. Your system will totally do away with the need for strong detergents. So what happens once the dishes are clean? Well, to allow them to dry, the liquid carbon dioxide and the waste materials all go to an area called the holding chamber. That's where the liquid is depressurised and so it reverts to a gas. Then the oil and grease are separated out and sent to the waste system. It sounds like you've thought it all out very thoroughly. So what happens to the carbon dioxide once the process is complete?
Not wasted, I hope. Actually, that's where the real savings are made. The carbon dioxide is sent back to the cylinder and can be used again and again. What a terrific idea. Do you think it will ever be built? Probably not, but that's okay. Well, I'm sure a lot of positive things will come out of your design. ਠੀਕ ਹੈ ਫਰੈਂਡਸ, ਹੁਣ ਆਪਾਂ ਇਸ ਦੀ ਆਡੀਓ ਸੁਣੀ ਹੈ ਜਿਸ ਦੇ ਵਿੱਚ ਤੁਹਾਨੂੰ ਕੁਐਸਚਨਸ ਦੇ ਆਨਸਰ ਦੱਸੇ ਗਏ ਆ। ਜਿਵੇਂ ਹੁਣ 21st ਕੁਐਸਚਨ ਸੀਗਾ, ਠੀਕ ਹੈ। 21st ਕੁਐਸਚਨ ਦੇ ਵਿੱਚ ਉਹਨਾਂ ਨੇ ਕਲੀਅਰਲੀ ਤੁਹਾਨੂੰ ਦੱਸਤਾ ਸੀ ਕਿ ਇਸ ਦਾ ਆਨਸਰ ਕੀ ਆਊਗਾ, ਸੀ, ਕਿਉਂਕਿ ਉਹਨੇ ਕੀ ਕਿਹਾ ਸੀਗਾ, ਨਿਊ ਮੈਥਡ, ਠੀਕ ਹੈ, ਨਿਊ ਟੈਕਨੋਲੋਜੀ ਦੀ ਗੱਲ ਕਰ ਰਹੇ ਸੀ। ਸੋ ਆਨਸਰ ਆ ਜਾਊਗਾ ਤੁਹਾਡਾ ਸੀ। 22 question है, John chose a dishwasher because he wanted to make dishwashers ਕਹਿੰਦੇ ਉਹ ਕੀ ਚਾਹੁੰਦਾ ਸੀ, ਮੋਰ ਅਪੀਲਿੰਗ ਹੋਣ, ਮੋਰ ਕਾਮਨ ਹੋਣ ਜਾਂ ਮੋਰ ਇਕਨੋਮਿਕਲ। ਇਹਦੇ ਵਿੱਚ ਉਹਨਾਂ ਨੇ ਲੁੱਕ ਦੀ ਗੱਲ ਕੀਤੀ ਸੀ ਕਿ ਉਹ ਜ਼ਿਆਦਾ ਦਿਖਣ ਦੇ ਵਿੱਚ ਵਧੀਆ ਹੋਣ। ਦੈਨ ਆਨਸਰ ਇਜ਼ ਏ, ਮੋਰ ਅਪੀਲਿੰਗ। 23 question, the stone in John's rock pool design is used ਕਾਹਦੇ ਲਈ ਕਹਿੰਦੇ ਯੂਜ਼ ਕੀਤਾ ਜਾਂਦਾ ਸੀ, ਸਵਿਚ ਇਟ ਔਨ ਦੇ ਲਈ, ਠੀਕ ਹੈ। ਸੋ ਇਹਦੇ ਵਿੱਚ ਇੱਕੋ ਹੀ ਇਹ ਉਹਨਾਂ ਨੇ ਆਪਸ਼ਨ ਨੂੰ ਕਲੀਅਰ ਤਰ੍ਹਾਂ ਦੱਸਿਆ ਸੀਗਾ ਤੁਹਾਨੂੰ, ਠੀਕ ਹੈ। ਐਂਡ 24th question, in the holding chamber the carbon dioxide ਕਹਿੰਦੇ ਕਾਹਦੇ ਲਈ ਯੂਜ਼ ਹੁੰਦੀ ਸੀ ਜੋ ਕਾਰਬਨ ਡਾਈਆਕਸਾਈਡ ਸੀਗੀ, changes back to a gas ਜਾਂ ਫਿਰ dries the dishes ਜਾਂ ਫਿਰ is allowed to cool। ਸੋ ਇਹਦੇ ਵਿੱਚ ਵੀ ਹੁਣ ਉਹਨਾਂ ਨੇ ਆਪਸ਼ਨ ਕੀ ਕੀਤੀ ਸੀ ਕਿ ਗੈਸ ਨੂੰ ਕੀ ਕੀਤਾ ਜਾਂਦਾ ਸੀ, ਚੇਂਜ ਕੀਤਾ ਜਾਂਦਾ ਸੀ, ਚੇਂਜਸ ਬੈਕ ਟੂ ਆ ਗੈਸ। ਹੁਣ ਇਹ 'ਚ ਉਹਨਾਂ ਨੇ ਥੋੜ੍ਹਾ ਜਿਹਾ ਦੱਸਿਆ ਸੀਗਾ ਹੋਰ ਦੀ ਵੀ ਇਨਫੋਰਮੇਸ਼ਨ, ਬਟ ਆਨਸਰ ਇਸ ਦਾ ਏ ਆ ਜਾਊਗਾ। 25th ਕੁਐਸਚਨ ਦਾ ਆਨਸਰ ਤੁਸੀਂ ਖੁਦ ਮੈਨੂੰ ਕਮੈਂਟ ਸੈਕਸ਼ਨ 'ਚ ਦੱਸੋਗੇ। ਬਹੁਤ ਕਲੀਅਰਲੀ ਉਹਨਾਂ ਨੇ ਆਨਸਰ ਇਸ ਦਾ ਦੱਸਿਆ ਗਿਆ, ਤਿੰਨੇ ਆਪਸ਼ਨਸ ਨੂੰ ਉਹਨਾਂ ਨੇ ਦੱਸਿਆ, ਬਟ ਆਨਸਰ ਉਹਨਾਂ ਨੇ ਬਿਲਕੁਲ ਕਲੀਅਰ ਕਰਤਾ ਸੀਗਾ ਕਿ ਇਹਦਾ ਆਨਸਰ ਕੀ ਆਉਣਾ। ਠੀਕ ਹੈ ਫਰੈਂਡਸ, ਤੁਸੀਂ ਇਹ ਕੁਐਸਚਨ ਦਾ ਆਨਸਰ ਮੈਨੂੰ ਕਮੈਂਟ ਸੈਕਸ਼ਨ 'ਚ ਦੱਸਣਾ ਹੈ। ਹੁਣ ਮੈਂ ਤੁਹਾਨੂੰ ਜੋ ਰੀਡਿੰਗ ਆਪਾਂ ਕੀਤੀ ਸੀ, ਰੀਡਿੰਗ ਦਾ ਆਨਸਰ ਦੱਸੂਗੀ। ਟਰੂ ਸੀਗਾ ਆਨਸਰ, ਠੀਕ ਹੈ। ਟਰੂ ਕਿਉਂ ਸੀਗਾ ਉਹ ਆਨਸਰ, ਕਿਉਂਕਿ ਉਹਦੇ ਵਿੱਚ ਵਰਡ ਯੂਜ਼ ਹੋਇਆ ਸੀ ਗ੍ਰੇਟ ਇਫੈਕਟ, ਠੀਕ ਹੈ। ਸੋ ਅਰਲੀਅਰ ਦੀ ਗੱਲ ਤਾਂ ਹੋ ਹੀ ਗਈ ਸੀਗੀ। ਗ੍ਰੇਟ ਇਫੈਕਟ ਦਾ ਮਤਲਬ, ਹੁਣ ਗ੍ਰੇਟ ਦਾ ਮਤਲਬ ਕੀ ਹੁੰਦਾ, ਕੋਈ ਪੋਜ਼ਿਟਿਵ, ਕੋਈ ਬੈਨੀਫਿਟ ਮਿਲਣਾ, ਠੀਕ ਹੈ, ਕਿ ਉਹਦਾ ਗ੍ਰੇਟ ਇਫੈਕਟ ਹੈ। ਜੇ ਹੁਣ ਗ੍ਰੇਟ ਵਰਡ ਨਾ ਹੁੰਦਾ, ਉੱਥੇ ਕੁਝ ਨੈਗੇਟਿਵਿਟੀ ਸ਼ੋ ਹੁੰਦੀ, ਤਾਂ ਤੁਹਾਡਾ ਆਨਸਰ ਨਹੀਂ ਸੀ ਹੁਣ ਟਰੂ ਹੋਣਾ। ਬਟ ਹੁਣ ਟਰੂ ਕਿਸ ਕਰਕੇ ਹੋਇਆ, ਜੋ ਵਰਡ ਲਿਖਿਆ ਹੋਇਆ ਸੀ ਗ੍ਰੇਟ ਇਫੈਕਟ। ਗ੍ਰੇਟ ਇਫੈਕਟ ਹੀ ਕੀ ਹੁੰਦਾ ਜੀ, ਬੈਨੀਫਿਟ। ਸੋ ਦੈਟਸ ਵਾਈ ਤੁਹਾਡਾ ਆਨਸਰ ਕੀ ਹੋ ਗਿਆ ਸੀ, ਟਰੂ ਹੋ ਗਿਆ ਸੀ। ਠੀਕ ਹੈ ਫਰੈਂਡ, ਸੋ ਇਸ ਕੁਐਸਚਨ ਦਾ ਆਨਸਰ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਹੈ। ਅਗਰ ਕੋਈ ਪ੍ਰੋਬਲਮ ਹੋਊਗੀ ਦੈਨ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਐਕਸਪਲੇਨ ਜ਼ਰੂਰ ਕਰਾਂਗੀ, ਠੀਕ ਹੈ। ਇਸ ਤਰ੍ਹਾਂ ਤੁਸੀਂ ਅਗਰ ਇਹਨਾਂ ਦੇ ਕੁਐਸਚਨਸ ਸੁਣੋਗੇ, ਇਹਨੂੰ 2-3 ਵਾਰੀ ਸੁਣੋ। ਅਗਰ ਤੁਹਾਨੂੰ ਇੱਕ ਵਾਰ 'ਚ ਕਲੀਅਰ ਨਹੀਂ ਹੁੰਦਾ, ਤੁਸੀਂ ਇਸੇ ਆਡੀਓ ਨੂੰ 2-3 ਵਾਰੀ ਸੁਣੋ, ਤੁਹਾਨੂੰ ਆਨਸਰਸ ਕਲੀਅਰ ਹੋ ਜਾਣਗੇ। ਠੀਕ ਹੈ ਫਰੈਂਡਸ, ਇਹ ਸੀ ਮੇਰੀ ਅੱਜ ਦੀ ਕਲਾਸ। ਮੈਨੂੰ ਆਸ ਹੈ ਕਿ ਤੁਹਾਨੂੰ ਮੇਰੀ ਅੱਜ ਦੀ ਕਲਾਸ ਵਧੀਆ ਲੱਗੀ ਹੋਵੇਗੀ। ਜੇ ਤੁਹਾਨੂੰ ਮੇਰੀ ਅੱਜ ਦੀ ਕਲਾਸ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ ਫਰੈਂਡਸ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਟੇਕ ਕੇਅਰ।